अस्सलाम वालेकुम, सत श्री अकाल, किदां जी सारे ठीक ठाक हो। तो अपने कोल मुसलसल लाइव अपडेट्स आउण डीआं ने अपने भरा जिहड़े शंभू बार्डर हरियाणा पंजाब दा जिहड़ा बार्डर है उत्थे दी की सूरत हाल है। आपां सीधा तुहानूं डायरैक्ट पहले उत्थे ही लई चलदे हां जिथे किसान प्रोटेस्ट चलदा पिआ ते वेखने हां जी उत्थे की पोजीशन है। ਨਿਹੰਗ ਸਿੰਘ ਮੋਟਰਸਾਈਕਲ ਘੁਮਾ ਰਿਹਾ ਅਗਲੇ ਬੰਨੇ, ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਅਗਲੇ ਬੰਨੇ ਨਿਹੰਗ ਸਿੰਘ ਹੈ ਇੱਕ, ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਆ, ਲਗਾਤਾਰ ਗੋਲਿਆਂ ਦੀ ਬਰਸਾਤ ਕੀਤੀ ਜਾ ਰਹੀ ਹੈ। ਔਰ ਦਿੱਲੀ ਜਾਵਾਂਗੇ ਕਹਿੰਦੇ ਸੀ, ਬੈਰੀਕੇਡ ਹਟਾਵਾਂਗੇ। ਅਗਲੇ ਬੰਨੇ ਨਿਹੰਗ ਸਿੰਘ ਜਿਹੜਾ ਇੱਕ ਨਜ਼ਰ ਆ ਰਿਹਾ ਤੁਹਾਨੂੰ ਵਿਚਾਲੇ ਮੋਟਰਸਾਈਕਲ ਭਜਾਉਂਦਾ ਹੋਇਆ, ਤਾਂ ਉਹਦੇ ਉੱਪਰ ਹੰਝੂ ਗੈਸ ਦੇ ਗੋਲਿਆਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ ਵਾਰ ਵਾਰ। ਪਰਲੇ ਬੰਨੇ ਚਲਾ ਗਿਆ ਪਰਲੇ ਪਾਸੇ ਹੁਣ, ਔਰ ਉਧਰੋਂ तेज स्पीड ना मोटरसाइकिल भजा के लिया, फिर परले बन्ने चला जाता ਨਿਹੰਗ ਸਿੰਘ, और उपर भी लगातार निशाना बिन्न के गोलियां की बरसात की गई है। हुण आ गोला इधर दाग दिता, इत्थे जिहड़े लोग खड़े आ इन्हां दे उपर गोले सुट्टे जा रहे लगातार हंझू गैस दे, तां अचानक ही कुछ लोग खड़े सी उन्हां नूं पता नहीं लग्गिया उन्हां दे उपर आके गोला डिग्गिया, पर नाल ही खड़े जिहड़े लोग आ उन्होंने मौका सामभ लिया, गिल्लियां बोरियां पा दित्तियां इन्हां गोलियां दे उपर, जिस तों बाद कि इसका असर खत्म हो जाता थोड़े एक मिनट तक। पर उत्थे जिहड़े मौके दे उपर लोग खड़े हुंदे आ उन्हां दा दम जरूर घुटदा, क्योंकि मौके दे उपर जदों गोला डिगदा आके इहदे विच गैस ही जिहड़ा धुआं है इन्ना जबरदस्त हुंदा इसका। पर परले बन्ने हुण जिहड़ा अगले बन्ने किसान खड़ा सीधा उहदे उपर गोले दागे जा रहे आ, परले बन्ने बचाले खड़ा इधर एक आके होर गोला डिग्गिया, ਤਾਂ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਆਕਾਰ ਦੇ ਗੋਲੇ ਦਾਗੇ ਜਾ ਰਹੇ। ਅਗਲੇ ਬੰਨੇ ਬੈਰੀਕੇਡ, ਅਗਲੇ ਬੰਨੇ ਬੈਰੀਕੇਡ ਵਾਲੇ ਬੰਨੇ ਦਿਖਾਉਣੇ ਤਸਵੀਰ, ਉਧਰਲੇ ਬੰਨੇ ਉਹ ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ, ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ ਨੌਜਵਾਨਾਂ ਨੇ। ਅਗਲੇ ਬੰਨੇ ਜਿਹੜੇ ਲੋਹੇ ਦੇ ਬੈਰੀਕੇਡ ਲੱਗੇ ਹੋਏ ਆ, ਪਰ ਨਿਸ਼ਾਨੇ ਲਗਾਤਾਰ ਵਿੰਨ-ਵਿੰਨ ਕੇ ਲਾਏ ਜਾ ਰਹੇ ਆ ਨੌਜਵਾਨਾਂ ਦੇ ਉੱਪਰ, ਲਗਾਤਾਰ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਦੇ ਮੂੰਹ ਕੀਤੇ ਹੋਏ ਆ ਇੱਧਰ ਨੂੰ। ਪਰ ਆ ਦੇਖੋ ਸਾਹਮਣੇ ਬੈਰੀਕੇਡ ਵਤਨ ਦਿਖਾ ਰਿਹਾ ਤੁਹਾਨੂੰ, ਤਾਂ ਬੈਰੀਕੇਟ ਹਟਾਏ ਜਾ ਰਹੇ ਲੋਹੇ ਦੇ ਜਿਹੜੇ ਬੈਰੀਕੇਟ ਆ ਉਹਨਾਂ ਦਾ ਆਸਰਾ ਲੈ ਕੇ ਨੌਜਵਾਨ ਇਹਨਾਂ ਨੂੰ ਖਿਸਕਾ ਰਿਹਾ, ਰਾਹ ਪੂਰਾ ਪੱਧਰਾ ਕੀਤਾ ਜਾ ਰਿਹਾ। ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ, ਪੰਜਾਬ ਤੇ ਹਰਿਆਣਾ ਦਾ ਬਾਰਡਰ ਹੈ ਉਸ ਦੀ ਇਹ ਤਸਵੀਰ ਹੈ, ਨੈਸ਼ਨਲ ਹਾਈਵੇ ਦੇ ਉੱਪਰ ਜਿੱਥੇ ਬੈਰੀਕੇਟਿੰਗ ਕੀਤੀ ਹੋਈ ਹੈ ਹਰਿਆਣਾ ਪੁਲਿਸ ਦੇ ਵੱਲੋਂ, ਔਰ ਮੌਕੇ ਤੇ ਪੈਰਾਮਿਲਟਰੀ ਫੋਰਸ ਵੀ ਬੁਲਾਈ ਗਈ ਹੈ, ਮੌਕੇ ਦੇ ਉੱਪਰ ਪੈਰਾਮਿਲਟਰੀ ਫੋਰਸ ਜਿਹੜੀ ਹੈ ਉਹ ਬੁਲਾਈ ਗਈ ਹੈ। ਤਾਂ ਉਧਰੋਂ लगातार गोले ते गोला दागया जा रहा, पर यह तस्वीर देख सकते हो। तो दूजे बन्ने धुआं उठ रहा, इस बन्ने की तस्वीर भी दिखाने, एक पासे बैरीकेटिंग दूजे बन्ने आ गोले लगातार डिग रहे, गोलियां का मीह वरदा होया नजर आ रहा इधरले बन्ने, लगातार गोले ते गोला दागया जा रहा शंभू बैरीयर के उपर, शंभू बॉर्डर के उपर कई कई गोले दागे जा रहे, और उत्थे ही रबड़ दीयां गोलियां भी दागे जा रही। पर निहंग सिंह जिहड़ा वह सब का ध्यान खिंच रहा, निहंग सिंह परले बन्ने जिहड़ा वो स्पोर्ट्स बाइक है वो निहंग सिंह के कोले, स्पोर्ट्स बाइक लगातार भजाता होया नज़र आ रहा निहंग सिंह, पर उहदे उपर भी निशाने लाए जाते हैं, तो होर भी बाकी जिहड़े किसान हैं उन्होंने उपर भी लगातार विन विन के निशाने लाए जा रहे हैं हरियाणा पुलिस के वलों, और उधरों जबरदस्त तरीके हुण गोलाबारी कर दी है, क्योंकि इधरले बन्ने इकट्ठ ज़्यादा हो गया लोगों का, पक्षियों की जिहड़ी हवा वो परले बन्ने नहीं जा रही, तो उधरों एक बार खदेड़िया गया किसानों, पर होर बहुत सारे किसान परले बन्ने लुके हुए हैं, परले बन्ने खड़े हैं किसान, वो कहते कि असी तो बैरीकेड हटावे, असी तो पट्टांगे बैरीकेड, किसान कहते बैरीकेड बैरीकेड पट्ट के जावे, कहते असी तो दिल्ली वालों दिल्ली जाना, दिल्ली जाके असी अपना जिहड़ा रोस है वो जाहिर करना, दिल्ली जाके असी प्रोटेस्ट करना। तो भजड़ा पै रही ने एक बार, क्योंकि एक पासे तो निहत्थे किसान ने, पर दूजे बन्ने सारा का सारा सिस्टम है, दूजे बन्ने केंद्र ते हरियाणा की सरकार है, हर दोवां सरकारां दा सिस्टम है, तो केंद्र सरकार का पूरा सिस्टम एक पासे है। तो एक निहंग सिंह जिहड़ा एक मुंडे दे पैर ते कोले ब्लास्ट होया, एक मुंडे दे पैर दे कोले ब्लास्ट होया जिहड़ा भज्जिया आउंदा सीगा मुंडा, इहदे जमा पैर दे कोल आके धमाका होया जबरदस्त तरीके दे नाल, तां हंझू गैस दे गोले लगातार दागे जा रहे, लगातार हंझू गैस दे गोले चलाए जा रहे, लगातार प्लास्टिक दे बुलेट भी जिहड़े आ ओह चलाए जा रहे, एक लगातार प्लास्टिक बाई दे उपर भी गोला डिग्गिया आके, एक बाई दे उपर गोला डिग्गिया आके और उसके ढिड दे उपर लाशां पै गईआं, पर चढ़दी कला दे विच आ मुंडा, नौजवान चढ़दी कला दे विच आ, पूरे हौसले दे विच आ बाई। तां आसमान च उड़दियां होईआं पतंगां ते दूजे बन्ने गोले दागे जा रहे किसानां दे उपर, उधरों
ਪੁਲਿਸ ਭੱਜ ਕੇ ਆਈ ਆ, ਉਧਰੋਂ ਪੈਰਾਮਿਲਟਰੀ ਫੋਰਸ ਭੱਜ ਕੇ ਆਈ ਆ, ਪੈਰਾਮਿਲਟਰੀ ਫੋਰਸ ਦੇ ਵੱਲੋਂ ਉਧਰੋਂ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਭੱਜ ਕੇ ਆਈ ਆ ਉਧਰਲੇ ਬੰਨੇ ਉੱਪਰਲੇ ਪਾਸਿਓਂ। ਤਸਵੀਰ ਅਸੀਂ ਦਿਖਾ ਰਹੇ ਸੀ ਤੁਹਾਨੂੰ ਲਗਾਤਾਰ, ਸ਼ੰਭੂ ਬਾਰਡਰ ਦੀ ਇਹ ਤਸਵੀਰ ਆ। ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਦੇਖੋ, ਤਣਾਅਪੂਰਨ ਮਾਹੌਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਉਧਰੋਂ ਭੱਜ ਕੇ ਆਏ ਆ ਪੈਰਾਮਿਲਟਰੀ ਫੋਰਸ, ਪਰ ਕਿਸਾਨਾਂ ਨੂੰ ਵੀ ਬੁਲਾ ਲਿਆ ਗਿਆ ਉਧਰਲੇ ਬੰਨੇ, ਕਿਸਾਨਾਂ ਨੂੰ ਵੀ ਬੁਲਾ ਲਿਆ ਗਿਆ ਉਧਰਲੇ ਬੰਨੇ। ਤਾਂ ਪਰ ਕਿਸਾਨ ਵੀ ਇਧਰਲੇ ਬੰਨੇ ਆ ਕੇ ਖੜ ਗਏ ਆ। ਲਗਾਤਾਰ ਟਾਕਰਾ ਸਵੇਰ ਤੋਂ ਹੀ ਹੋ ਰਿਹਾ, ਪਰ ਕਿਸਾਨ ਸ਼ਾਂਤੀਪੂਰਨ ਤਰੀਕੇ ਨਾਲ ਪ੍ਰੋਟੈਸਟ ਕਰ ਰਿਹਾ। ਉਧਰਲੇ ਬੰਨੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਧਰਲੇ ਬੰਨੇ ਪੈਰਾਮਿਲਟਰੀ ਫੋਰਸ ਆ ਗਈ ਆ ਨਿਕਲ ਕੇ। ਪੈਰਾਮਿਲਟਰੀ ਫੋਰਸ ਲਾਠੀ ਚਾਰਜ ਕਰਨ ਦੇ ਲਈ ਆਈ ਆ। ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਲਗਾਤਾਰ ਬਲਾਸਟ ਤੇ ਬਲਾਸਟ ਕਰ ਰਹੀ ਆ, ਪਰ ਉਧਰਲੇ ਬੰਨਿਓ ਕਿਸਾਨ ਕਈ ਘਿਰੇ ਵੀ ਆ। ਤਾਂ ਲਗਾਤਾਰ ਫਿਰ ਜਦੋਂ ਇਹਨਾਂ ਕਿਸਾਨਾਂ ਨੂੰ ਅੱਤਵਾਦੀ ਕਰਾਰ ਦੇ ਦਿੱਤਾ ਜਾਣਾ, ਇਹਨਾਂ ਕਿਸਾਨਾਂ ਨੂੰ ਕੋਈ ਹੋਰ ਕਰਾਰ ਦੇ ਦਿੱਤਾ ਜਾਣਾ, ਤਾਂ ਇੱਧਰਲੇ ਬੰਨੇ ਲਗਾਤਾਰ ਬਲਾਸਟ ਹੋਣੇ ਸ਼ੁਰੂ ਕਰ ਹੋ ਗਏ ਆ। ਜਿੱਧਰ ਜਿੱਧਰ ਭੀੜ ਹੁੰਦੀ ਆ ਉਧਰਲੇ ਬੰਨੇ ਬਲਾਸਟ ਕੀਤੇ ਜਾ ਰਹੇ ਆ। ਤਾਂ ਜਿੱਥੇ ਇੱਕ ਬੰਨੇ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ, ਉਧਰੋਂ ਦੇਖ ਸਕਦੇ ਹੋ ਤੁਸੀਂ ਹਲਕੀ ਪੱਥਰਬਾਜ਼ੀ ਵੀ ਹੋਈ ਆ, ਪਰ ਇੱਧਰਲੇ ਬੰਨੇ ਸ਼ੰਭੂ ਬਾਰਡਰ ਦੇ ਉੱਪਰ ਤਣਾਅਪੂਰਨ ਸਿਚੁਏਸ਼ਨ ਬਣਦੀ ਹੋਈ ਨਜ਼ਰ ਆਈ ਆ, ਕਿਉਂਕਿ ਲਗਾਤਾਰ ਕਿਸਾਨ ਖਦੇੜੇ ਨਹੀਂ ਗਏ। ਤਾਂ ਉਸ ਤੋਂ ਬਾਅਦ ਫਿਰ ਜ਼ਬਰ ਦੇ ਨਾਲ ਇਹਨਾਂ ਨੂੰ ਭਜਾਉਣ ਦੀ ਕੋਸ਼ਿਸ਼, ਉਧਰੋਂ ਲਾਠੀ ਚਾਰਜ 'ਤੇ ਆਪਦਾ ਜ਼ੋਰ ਵਰਤਿਆ ਜਾ ਰਿਹਾ ਸਰਕਾਰ ਦੇ ਵੱਲੋਂ। ਦੇਖ ਸਕਦੇ ਹੋ ਤਸਵੀਰ ਸਿੱਧੀ ਸ਼ੰਭੂ ਬਾਰਡਰ ਦੀ ਆ, ਸ਼ੰਭੂ ਬਾਰਡਰ 'ਤੇ ਸਰਕਾਰ ਦੇ ਵੱਲੋਂ ਲਾਠੀ ਚਾਰਜ, ਕਿਸਾਨਾਂ ਦੇ ਉੱਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਨੇ ਕਿਸਾਨਾਂ ਦੇ ਉੱਪਰ ਲਗਾਤਾਰ। ਇਹ ਮਾਹੌਲ ਜਿਹੜਾ ਤਾਂ ਲਗਾਤਾਰ ਇੱਕ ਨਿਹੰਗ ਸਿੰਘ ਜਿਹੜਾ ਉਹ ਲਗਾਤਾਰ ਕਿਸਾਨਾਂ ਨੂੰ ਕਹਿ ਰਿਹਾ ਕਿ ਪਰਵਾਹ ਨਹੀਂ ਕਰਨੀ। ਤਾਂ ਵਿਚਾਲੇ ਇੱਕ ਨਿਹੰਗ ਸਿੰਘ ਜਿਹੜਾ ਉਹ ਪੈਰਾਮਿਲਟਰੀ ਫੋਰਸ ਦਾ ਧਿਆਨ ਸ਼ਾਇਦ ਡਾਇਵਰਟ ਕਰਨ ਦੀ ਕੋਸ਼ਿਸ਼ ਦੇ ਵਿੱਚ ਆ, ਕਿਉਂਕਿ ਕਦੇ ਇੱਧਰੋਂ ਮੋਟਰਸਾਈਕਲ ਉੱਧਰ ਅਤੇ ਕਦੇ ਉੱਧਰੋਂ ਇੱਧਰ, ਵਿਚਾਲੇ ਮੂਵਮੈਂਟ ਹੋ ਰਹੀ ਹੈ। ਟਰੈਕਟਰ ਲੈ ਕੇ ਪਹੁੰਚੇ ਹੋਏ ਆ ਮੌਕੇ ਦੇ ਉੱਪਰ, ਦਿਖਾਉਂਦੇ ਤੁਹਾਨੂੰ ਤਸਵੀਰ ਕੀ ਆ ਮੌਕੇ ਦੇ ਉੱਪਰ। ਦੇਖੋ ਇਸ ਬੰਨੇ ਲਗਾਤਾਰ ਬਲਾਸਟ ਤੇ ਬਲਾਸਟ ਕੀਤੇ ਜਾ ਰਹੇ ਆ, ਲਗਾਤਾਰ ਬਲਾਸਟ ਹੋ ਰਹੇ ਨੇ। ਔਰ ਉੱਥੇ ਹੀ ਅੱਛਾ ਸੂਰਤ ਹਾਲ ਆਪਾਂ ਲਾਈਵ ਵੇਖਣ ਡਏ ਸਾਂ ਸ਼ੰਭੂ ਬਾਰਡਰ, ਪੰਜਾਬ ਤੇ ਹਰਿਆਣਾ ਦਾ ਜਿਹੜਾ ਬਾਰਡਰ ਹੈ ਉਹਦੇ ਤੋਂ, ਮਤਲਬ ਉੱਥੇ ਸੂਰਤ ਹਾਲ ਤੇ ਬੜੀ ਖਤਰਨਾਕ ਹੈ, ਮਤਲਬ ਬਹੁਤ ਜ਼ਿਆਦਾ ਖਰਾਬ ਸੂਰਤ ਹਾਲ ਹੈ ਕਿ ਜਿਹੜੀ ਆਪਣੀ ਹੀ ਫੋਰਸ ਹੈ ਉਹ ਮਤਲਬ ਆਪਣੇ ਲੋਕਾਂ ਦੇ ਉੱਤੇ ਇੱਦਾਂ ਅਟੈਕ ਕਰਨ ਡਈ ਹੈ, ਟੇਰ ਸ਼ੈਲ ਸੁੱਟੇ ਜਾਣ ਡਏ ਨੇ, ਰਬੜ ਦੀਆਂ ਗੋਲੀਆਂ ਤੱਕ ਜਿਹੜੀਆਂ ਨੇ ਉਹ ਚਲਾਈਆਂ ਜਾਣ ਡੀਆਂ ਨੇ। ਉਹਨਾਂ ਦੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਮੁੰਤਸ਼ਰ ਕੀਤਾ ਜਾਵੇ ਅਤੇ ਇਹਨਾਂ ਨੂੰ ਰੁਖਸਤ ਕਰ ਦਿੱਤਾ ਜਾਵੇ, ਘੱਲਿਆ ਜਾਵੇ। ਲੇਕਿਨ ਅੱਗੋਂ ਵੀ ਪੰਜਾਬੀ ਕੌਮ ਹੈ ਅਤੇ ਉਹ ਇਹਨਾਂ ਨੂੰ ਅੱਗੇ ਵੀ ਜਾਣਦੇ ਨੇ, ਅਤੇ ਮੇਰੇ ਖਿਆਲ 'ਚ ਇੰਨਾ ਚਿਹਰ ਹੋ ਗਿਆ ਅਤੇ ਹਿਸਟਰੀ ਜਿਹੜੀ ਹੈ ਪੰਜਾਬੀਆਂ ਦੀ ਚੁੱਕ ਕੇ ਇਹਨਾਂ ਨੂੰ ਵੇਖ ਲੈਣੀ ਚਾਹੀਦੀ ਹੈ ਕਿ ਜਦੋਂ ਇੱਕ ਵਾਰੀ ਪੰਜਾਬੀ ਟੁਰ ਪੈਂਦੇ ਨੇ ਫਿਰ ਖਲੋਂਦੇ ਨਹੀਂ। ਸਹੀ ਗੱਲ ਹੈ, ਅਬਲ ਤੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਸਭ ਤੋਂ ਪਹਿਲੇ ਕੋਈ ਨਜਾਇਜ਼ ਮੰਗਾਂ ਵੀ ਨੀਗੀਆਂ ਕਿ ਜਿਹੜੀਆਂ ਉਦੋਂ ਤੁਸੀਂ ਗੱਲ ਮੰਨੀ ਸੀ, ਉਦੋਂ ਪ੍ਰੋਟੈਸਟ ਜਿਹੜੀ ਸਰਕਾਰ ਨੇ ਗੱਲ ਮੰਨੀ ਸੀ ਕਿ ਤੁਹਾਨੂੰ ਤੁਹਾਡੇ ਜਿਹੜੇ ਰੇਟ ਨੇ ਉਹ ਮਿਲਣਗੇ, ਲੇਕਿਨ ਫਿਰ ਉਹਦੇ ਬਾਵਜੂਦ ਗੱਲ ਮੰਨਣ ਤੋਂ ਮੁੱਕਰ ਗਏ ਆਪਣੀਆਂ ਗੱਲਾਂ ਤੋਂ, ਅਤੇ ਰੇਟ ਜਿਹੜੇ ਨੇ ਉਹ ਨਹੀਂ ਦਿੱਤੇ ਜਾ ਰਹੇ। ਠੀਕ ਹੈ, ਜਿਹੜੀ ਫਸਲ ਦੀ ਸਹੀ ਪ੍ਰਾਈਜ਼ ਹੈ, ਹੁਣ ਕਿਸਾਨ ਆਪਣੀ ਪੂਰੀ ਮਿਹਨਤ ਆਪਣੀ ਜ਼ਮੀਨ ਜਿਹੜੀ ਹੈ ਉਹਨੂੰ ਮਾਂ ਸਮਝ ਕੇ ਅਤੇ ਆਪਣੇ ਉਹ ਪੂਰੇ ਤਰੀਕੇ ਨਾਲ ਉੱਥੋਂ ਮਿਹਨਤ ਕਰਦਾ ਜੀ, ਉਹਦੇ ਵਿੱਚ ਪੰਜਾਬੀ ਅਨਾਜ ਜਿਹੜਾ ਉਹ ਪੈਦਾ ਕਰਕੇ ਕਿਸਾਨ ਅਨਾਜ ਪੈਦਾ ਕਰਦਾ, ਕਪਾਹ ਪੈਦਾ ਕਰਦਾ ਹੈ, ਤੇ ਲੇਕਿਨ ਮਿਡਲ ਮੈਨ ਜਿਹੜਾ ਉਹ ਬਹੁਤਾ ਕਮਾ ਜਾਂਦਾ, ਮਿਹਨਤ ਵਾਲਾ ਬੰਦਾ ਨਹੀਂ ਕਮਾਉਂਦਾ, ਮਿਡਲ ਮੈਨ ਜ਼ਿਆਦਾ ਕਮਾਉਂਦਾ, ਆੜਤੀਆ ਕਮਾਉਂਦਾ। ਬਿਲਕੁਲ, ਆੜਤੀਆ ਗੋਸ ਜੇ ਗੌਰਮੈਂਟ ਜਿਹੜੀ ਉਹ ਵਿੱਚੋਂ ਮਾਰਦੀ ਹੈ ਡੰਡੀਆਂ, ਉਹ ਕਮਾਉਂਦੀ ਹੈ, ਲੇਕਿਨ ਇਹ ਹੈ ਕਿ ਜਿਹੜਾ ਕਿਸਾਨ ਹੈ ਉਹਨੂੰ ਵੀ ਉਹਦਾ ਪੂਰਾ ਹੱਕ ਜਿਹੜਾ ਉਹ ਮਿਲਣਾ ਚਾਹੀਦਾ। ਪ੍ਰੋਡਕਸ਼ਨ ਵਾਲਾ ਬੰਦਾ ਜਿਹੜਾ ਜ਼ੀਰੋ ਰਹਿ ਜਾਂਦਾ, ਉਹ ਜ਼ੀਰੋ ਰਹਿ ਰਿਹਾ, ਅਤੇ ਇੱਕ ਤਾਂ ਪਾਣੀ ਦੇ ਉੱਤੇ ਡਾਕੇ ਮਾਰੇ ਜਾ ਰਹੇ ਨੇ, ਦੂਜਾ ਇਹ ਹੈ ਕਿ ਜੇ ਉਹਨਾਂ ਨੂੰ ਨਰਕ ਵੀ ਨਾ ਪੂਰਾ ਦਿੱਤਾ ਜਾਵੇ ਤਾਂ ਫਿਰ ਕਿਸਾਨ ਕਿੱਥੇ ਜਾਵੇ, ਅਤੇ ਉਹਦੇ ਉਹਨੂੰ ਹੀ ਲੈ ਕੇ ਅਤੇ ਜਿਹੜਾ ਪ੍ਰੋਟੈਸਟ ਜਿਹੜਾ ਚੱਲਦਾ ਪਿਆ, ਸਿਰਫ ਕੁਛ ਮੰਗਾਂ ਨੇ ਕਿਸਾਨਾਂ ਦੀਆਂ ਜਿਹੜੀਆਂ ਉਹ ਮੰਗਾਂ ਸੁਣੀਆਂ ਨੀਗੀਆਂ, ਉਹਨਾਂ ਤੋਂ ਪਹਿਲਾਂ ਹੀ ਉਹਨਾਂ ਨੂੰ ਡੱਕ ਕੇ ਅਤੇ ਬਾਰਡਰ ਲਾ ਕੇ ਇੱਕ ਬਾਰਡਰ ਦੇ ਵਿੱਚ ਪੰਜਾਬ ਦਾ ਇੱਕ ਵੱਖਰਾ ਬਾਰਡਰ ਬਣਾ ਦਿੱਤਾ ਗਿਆ ਅਤੇ ਜਿੱਥੋਂ ਉਹਨਾਂ ਨੂੰ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਅੱਛਾ, ਮੈਨੂੰ ਲੱਗਦਾ ਕਿ ਮੋਦੀ ਸਰਕਾਰ ਚਾਹੁੰਦੀ ਹੈ ਕਿ ਅਸੀਂ ਨਾ ਇਹਨਾਂ ਦੀਆਂ ਡਿਮਾਂਡਾਂ ਪੂਰੀਆਂ ਨਾ ਕਰੀਏ, ਅਤੇ ਉਹ ਇਸ ਪੋਜੀਸ਼ਨ 'ਚ ਵੀ ਨਹੀਂ ਹੈਗੀ, ਨਾ ਉਹਨਾਂ ਦਾ ਜ਼ਿਹਨੀ ਤੌਰ 'ਤੇ ਖਿਆਲ ਹੈ ਕਿ ਅਸੀਂ ਇਹਨਾਂ ਦੀਆਂ ਡਿਮਾਂਡਾਂ ਪੂਰੀਆਂ ਕਰਾਂਗੇ ਅਤੇ ਇਹਨਾਂ ਨੂੰ ਮੁੰਤਸ਼ਰ ਕਰੀਏ, ਭਜਾ ਭਜੂ ਦਈਏ। ਬਿਲਕੁਲ ਇੱਦਾਂ ਹੀ ਹੈ।
ਅੱਛਾ ਪਰਸੋਂ ਇੰਨਾ ਖਾਣਾ ਵਗੈਰਾ ਕਿੱਥੋਂ ਹੁੰਦਾ ਹੋਵੇਗਾ, ਕਿਵੇਂ ਖਾਂਦੇ ਹੋ? ਬਹੁਤ ਲੰਗਰ ਲੱਗੇ ਨੇ ਉੱਥੇ, ਗੁਰਦੁਆਰੇ ਉੱਥੇ ਜਿੰਨੇ ਵੀ ਪੰਜਾਬੀ ਭਰਾ ਨੇ ਬਾਹਰੋਂ ਵੀ ਇਮਦਾਦ ਆ ਰਹੀ ਹੈ ਤੇ ਜਿਹੜੇ ਉੱਥੇ ਦੇ ਲੋਕਲ ਨੇ ਉਹ ਵੀ ਲੰਗਰ ਲਾ ਕੇ ਬੈਠੇ ਨੇ। ਪਿਛਲੀ ਵਾਰੀ ਐਡਾ ਵੱਡਾ ਪ੍ਰੋਟੈਸਟ ਹੋਇਆ ਸੀ, ਫਾਰਮਰ ਜਿਹੜਾ ਹਿਸਟਰੀ ਦਾ ਵੱਡਾ ਪ੍ਰੋਟੈਸਟ ਹੋਇਆ ਸੀ ਤੇ ਉਹਦੇ ਵਿੱਚ ਵੀ ਇੰਨੇ ਦੇਰ ਉੱਥੇ ਲੰਗਰ ਚੱਲਦੇ ਰਹੇ ਨੇ ਬਕਾਇਦਾ। ਕਿ ਉੱਥੇ ਇਵੇਂ ਹੁੰਦਾ, ਕਹਿੰਦੇ ਨੇ ਜਿਹੜਾ ਲੰਗਰ ਹੈ ਉਹ ਬਚ ਜਾਂਦਾ, ਖਾਣ ਵਾਲੇ ਘੱਟ ਹੁੰਦੇ ਨੇ, ਇੰਨੀ ਇੰਨੀ ਤਾਦਾਦ ਚ ਲੰਗਰ ਲੱਗਦਾ। ਅਸੀਂ ਵੇਖਿਆ ਨੀ ਗੁਰਦੁਆਰਿਆਂ ਦੀ ਵੀਡੀਓ ਚ ਕਿੰਨਾ ਕਿੰਨਾ ਲੰਗਰ ਬਣਦਾ। ਬਿਲਕੁਲ, ਤੇ ਉੱਥੇ ਵੀ ਸੂਰਤ ਹਾਲ ਜਿਹੜੀ ਹੈ ਇਵੇਂ ਹੈ। ਬਾਕੀ ਆਪਾਂ ਆਪਣੇ ਵੀਰਿਆਂ ਨਾਲ ਜੁੜੇ ਹੋਏ ਹਾਂ ਜੀ ਉੱਥੇ ਚੜ੍ਹਦੇ ਪੰਜਾਬ ਤੇ, ਉਹਨਾਂ ਕੋਲੋਂ ਵੀ ਅਪਡੇਟ ਲਾਂਗੇ, ਅਪਡੇਟ ਲੈ ਕੇ ਤੇ ਫਿਰ ਅੱਗੇ ਵੇਖਾਂਗੇ ਕੀ ਸੂਰਤ ਹਾਲ ਹੈ। ਆਪਾਂ ਲਾਈਵ ਦੇਖ ਰਹੇ ਸਾਂ ਪ੍ਰੋ ਪੰਜਾਬ ਟੀਵੀ ਐਕਸਕਲੂਸਿਵ ਲਾਈਵ, ਜਿਹੜਾ ਫੁਟੇਜ ਆਪਣੇ ਕੋਲ ਆ ਰਹੇ ਸਨ, ਆਪਾਂ ਉਹ ਵੇਖ ਰਹੇ ਸਾਂ ਕਿ ਉੱਥੇ ਦੀ ਕੀ ਸੂਰਤ ਹਾਲ ਹੈ, ਸ਼ੰਭੂ ਬਾਰਡਰ ਦੇ ਉੱਤੇ ਕੀ ਚੱਲ ਰਿਹਾ ਇਸ ਵੇਲੇ। ਇਹ ਕੱਲ੍ਹ ਦਾ ਸ਼ੁਰੂ ਹੋਇਆ, ਕੱਲ੍ਹ ਦਾ ਸਾਰਾ ਦਿਨ ਵੀ ਲੰਘ ਗਿਆ, ਅੱਜ ਦਾ ਵੀ ਲੰਘ ਗਿਆ, ਰਾਤ ਵੀ ਉਹਨਾਂ ਦੀ ਕਿਸਾਨਾਂ ਦੀ ਉੱਥੇ ਲੰਘ ਗਈ ਹੈ। ਅਤੇ ਮਜ਼ੀਦ ਜਿਹੜਾ ਪ੍ਰੋਟੈਸਟ ਵੱਡਾ ਹੋ ਰਿਹਾ, ਛੋਟਾ ਨਹੀਂ ਹੋ ਰਿਹਾ, ਲੋਕ ਮੁੰਤਸ਼ਰ ਜਿਹੜੇ ਨੇ ਉਹ ਨਹੀਂ ਹੋਣ ਡੇ, ਬਲਕਿ ਹੋਰ ਸੰਗਤ, ਹੋਰ ਲੋਕ ਜਿਹੜੇ ਨੇ ਉਹ ਵਿੱਚ ਜੁੜਨ ਡਏ ਨੇ ਇਹਦੇ ਨਾਲ। ਤੇ ਛੇਤੀ ਆਪਾਂ ਵੇਖਾਂਗੇ ਕਿ ਇਸ ਬਾਰਡਰ ਨੂੰ ਜਿਹੜਾ ਕ੍ਰਾਸ ਕਰਕੇ ਤੇ ਅੱਗੇ ਦਿੱਲੀ ਵੱਲ ਜਿਹੜਾ ਉਹ ਵਧਿਆ ਜਾਏਗਾ। ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ, ਰੱਖੋ ਆਪਣਾ ਖਿਆਲ।